ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਭ ਦਾ? ਹੋਪ ਕਰਨਾ ਸਭ ਵਧੀਆ ਹੋਵੋਗੇ। ਅੱਜ ਮੌਸਮ ਫਿਰ ਖਰਾਬ ਹੋ ਗਿਆ, ਆਪਾਂ ਤਾਂ ਪਰਾਲ ਸਾੜਨੀ ਸੀ ਅੱਜ, ਪਰ ਹੁਣ ਕੋਈ ਗੱਲ ਨਹੀਂ, ਪਲਾਟ 'ਤੇ ਜਾਂਦੇ ਹਾਂ, ਹੁਣ ਜਾ ਕੇ ਵੇਖਦੇ ਹਾਂ ਕੀ ਪ੍ਰੋਗਰਾਮ ਹੈ ਅੱਗੇ। ਲਓ ਵੀ ਮਿੱਤਰੋ, ਪਲਾਟ 'ਤੇ ਤਾਂ ਬਹੁਤ ਚੱਲੇ ਹਾਂ ਆਪਾਂ, ਕੱਲ੍ਹ ਨਾਲੋਂ ਜ਼ਿਆਦਾ ਪਾਣੀ ਹੋ ਗਿਆ ਅੱਜ, ਫਿਰ ਸਵੇਰੇ ਫਿਰ ਬੜਾ ਮੀਂਹ ਪਿਆ। ਹਾਂ ਵੇਖੋ, ਮੀਂਹ ਫਿਰ ਸਵੇਰੇ ਪੈ ਗਿਆ ਜੀ, ਫਿਰ ਸਾਰਾ ਕੰਮ ਖਰਾਬ ਕਰਤਾ ਮੀਂਹ ਨੇ। ਹੁਣ ਉਹ ਆਪਾਂ ਦੋ ਬੰਦੇ ਲਾਏ ਨੇ, ਹੁਣ ਪਹਿਲਾਂ ਪਰਾਲ ਨੂੰ ਆਪਾਂ ਇੱਕ ਵਾਰ ਪਲਟੀ ਮਾਰਦੇ ਹਾਂ। ਉੱਤੇ ਉੱਤੇ ਸੁੱਕੀ ਪਈ ਹੈ, ਥੋੜ੍ਹੀ ਬਹੁਤ ਧੁੱਪ ਲੱਗਣ ਦੀ, ਥੱਲੇ ਗਿੱਲੀ ਪਈ ਹੈ ਸਾਰੀ, ਉਹਨਾਂ ਨੂੰ ਪਲਟੀ ਮਾਰ ਕੇ ਅਤੇ ਧੁੱਪ ਲਵਾਉਂਦੇ ਹਾਂ, ਅਤੇ ਸ਼ਾਮ ਤੱਕ ਵਧੀਆ ਧੁੱਪ ਲੱਗ ਗਈ ਅਤੇ ਇਹਨੂੰ ਸਾੜ ਦਾਂਗੇ। ਉਹ ਦੋ ਬੰਦੇ ਲਾਏ ਨੇ ਆਪਾਂ ਸਾਹਮਣੇ, ਉਹਨਾਂ ਦੇਖੋ ਪਾਣੀ ਭਰਿਆ ਪਿਆ ਸਾਰਾ। 4x4 ਕੰਪੈਨ ਚੱਲ ਜਾਏ ਨਾ, ਫਿਰ ਆਹੀ ਕੰਮ ਹੁੰਦਾ, ਹੁਣ ਗੂਲਾਂ 'ਚੋਂ ਪਾਣੀ ਸੁੱਕਣਾ ਨਹੀਂ ਗਾ ਜਲਦੀ। ਲਓ ਵੀ ਮਿੱਤਰੋ, ਪਹਿਲੀ 'ਚ ਵੜ ਗਏ ਹਾਂ ਆਪਾਂ ਵੀ, ਹੁਣ ਆਪਾਂ ਵੀ ਨਾਲ ਕੰਮ ਕਰਾਉਂਦੇ ਹਾਂ ਜਾ ਕੇ ਥੋੜ੍ਹਾ, ਕਿੱਥੇ ਵਿਚਾਰੇ ਲੱਗੇ ਰਹਿਣਗੇ ਹਲੇ। ਹਾਂ ਦੇਖੋ, ਸਭ ਗਿੱਲੀ ਪਈ ਪਰਾਲ, ਲੱਗੇ ਦੋ ਮੁੰਡੇ ਧਾਨ ਵੇਚਣੇ ਦਾ, ਤਾਂ ਲਾਲਾ ਪਰੇਸ਼ਾਨ ਕਰਤਾ, ਭਗਵਾਨ ਨੇ ਜ਼ਿਆਦਾ ਪਰੇਸ਼ਾਨ ਕਰਦੀ ਹੈ ਇਸ ਵਾਰ, ਲਾਲ ਇਹਨੇ ਕੰਮ ਪਰੇਸ਼ਾਨ ਕੀਆ। ਕਿਉਂ ਤਪਨ ਭਈਆ, ਮੌਸਮ ਕਾ ਪਤਾ ਹੀ ਨਹੀਂ ਲੱਗ ਰਿਹਾ, ਦੁਪਹਿਰ ਮੇ ਧੂਪ ਲੱਗਤੀ ਹੈ, ਰਾਤ ਕੋ ਫਿਰ ਬਾਰਿਸ਼ ਪੜ ਜਾਤੀ ਹੈ। ਕੱਲ ਜੈਸਾ ਧੂਪ ਪੜਾ ਥਾ, ਪਰਾਲ ਹਮਾਰੀ ਸਭ ਜਲ ਜਾਤੀ। ਸਹੀ ਬਾਤ ਹੈ। ਹਾਂ ਵੇਖੋ ਬਈ, ਉਹ ਦੋਵੇਂ ਬੰਦੇ ਲੱਗੇ ਨੇ ਆਪਣੇ, ਪਾਣੀ ਬੜਾ ਇੱਚ ਹੈ ਰੋ, ਹੁਣ ਵੱਜਣੀ ਮਤਲਬ ਵੱਜਣੀ ਹੋਣੀ ਗੀ ਇੱਥੇ, ਹੁਣ ਬਸ ਪਰਾਲ ਸੜ ਜੇ ਬਸ ਆਪਣੀ, ਫਿਰ ਰੂਟਾਵੇਟਰ ਹੀ ਮਾਰਾਂਗੇ ਸਿੱਧਾ, ਹੋਰ ਤਾਂ ਕੁਛ ਹੋ ਨਹੀਂ ਸਕਦਾ। ਹੁਣ ਬਾਬਾ ਜੀ ਧੁੱਪ ਲਾ ਦਿੰਦੇ ਨਾ ਥੋੜ੍ਹੀ, ਜੇ ਵੱਢਿਆ ਸੀ ਆਪਾਂ ਪਰਸੋਂ, ਅਤੇ ਇੱਕ ਦਿਨ ਵੀ ਧੁੱਪ ਲੱਗ ਜਾਂਦੀ ਪਰਾਲ ਸੜ ਜਾਂਦੀ, ਬਸ ਫਿਰ ਕੋਈ ਦਿੱਕਤ ਨਹੀਂ ਹੋਣੀ ਸੀ। ਹੁਣ ਆਹ ਵੇਖੋ ਨਾ, ਆਹ ਖਾਣਾ ਤੁਹਾਨੂੰ, ਉੱਤੋਂ ਉੱਤੋਂ ਤਾਂ ਸੁੱਕੀ ਪਈ ਹੈ, ਆਹ ਥੱਲੋਂ ਸਾਰੀ ਗਿੱਲੀ ਹੈ ਪਰਾਲ, ਆਹ ਵੇਖੋ ਸਭ ਗਿੱਲੀ ਹੈ, ਥੱਲੋਂ ਪਾਣੀ ਭਰਿਆ ਪਿਆ, ਇੰਨਾ ਇੰਨਾ ਪਾਣੀ ਭਰਿਆ ਵੇਖੋ। ਅਜੇ ਇੱਧਰ ਵਾਧੂ ਪਈ ਹੈ, ਐਵੇਂ ਕਰਨ ਵਾਲੀ, ਹੁਣ ਕਰਾਂਗੇ ਹੌਲੀ ਹੌਲੀ ਜਿੰਨੀ ਕੁ ਹੁੰਦੀ ਹੈ, ਬਸ ਸੁੱਕ ਜਾਏ ਨਾ ਇੱਕ ਵਾਰ ਫਿਰ ਕੰਮ ਬਣ ਜਾਏਗਾ। ਬਾਕੀ ਹੁਣ ਧੁੱਪ ਲੱਗੀ, ਹੁਣ ਫਿਰ ਬੱਦਲ ਹੋ ਗਏ ਨੇ ਵੇਖੋ, ਹਜੇ ਉਹ ਸਾਹਮਣੇ ਵੀ ਧਾਨ ਪਿਆ ਵੱਢਣ ਵਾਲਾ। ਐਵੇਂ ਕਰਨ ਨਾਲ ਨਾ ਜਿਹੜੀ ਥੱਲੇ ਗਿੱਲੀ ਪਰਾਲੀ ਹੈ ਵੇਖੋ, ਉਹ ਉੱਤੇ ਆ ਜਾਏਗੀ, ਮਾੜੀ ਜਿਹੀ ਹਵਾ ਚੱਲ ਕੇ ਸੁੱਕ ਜਾਏਗੀ, ਫਿਰ ਵਧੀਆ ਸੜ ਜਾਏਗੀ, ਨਹੀਂ ਤਾਂ ਐਵੇਂ ਨਾ ਕੀਤਾ ਤਾਂ ਥੱਲੇ ਗਿੱਲੀ ਗਿੱਲੀ ਰਹਿਣੀ ਸਾਰੀ ਪਰਾਲੀ। ਬੰਦਾ ਆਪਣਾ ਲੱਗਾ ਜੋਰਾ ਸ਼ੋਰਾ, ਤੇ ਕਰਨਾ ਪੈਂਦਾ ਐਵੇਂ, ਦੇਖ ਲਓ ਹਾਲ ਪੈਲੀ ਦੇ। ਫਿਰ ਧੁੱਪ ਲੱਗ ਗਈ ਜੇ, ਬਸ ਹੁਣ ਐਵੇਂ ਦੀ ਧੁੱਪ ਲੱਗ ਜੇ ਥੋੜ੍ਹੀ ਦੇਰ, ਇੱਕ ਘੰਟਾ ਲੱਗ ਜੇ ਧੁੱਪ, ਸਭ ਪਰਾਲ ਸੜ ਜਾਏਗੀ। ਕਿਉਂ ਤਪਨ ਭਈਆ, ਹਾਂ ਪਰਾਲ ਸੜ ਜਾਏ ਨਾ ਟੈਨਸ਼ਨ ਮੁੱਕ ਜਾਏਗੀ, ਫਿਰ ਪੈਲੀ ਵਗੇ ਨਾ ਵਗੇ ਉਹ ਬਾਅਦ ਦੀ ਗੱਲ, ਬਸ ਇੱਕ ਵਾਰ ਪਰਾਲ ਸੜਨੀ ਚਾਹੀਦੀ ਹੈ, ਕਿਉਂਕਿ ਪਰਾਲ ਨਾ ਰੂਟਾਵੇਟਰ ਨਾ ਮੈਨੂੰ ਥੱਲੇ ਜਾਂਦੀ, ਫਿਰ ਰੂਟਾਵੇਟਰ ਮਾਰਾਂਗੇ ਉਹ ਵੀ ਸਾਲਾ ਉੱਤੇ ਉੱਤੇ ਭੱਜਦਾ ਰਹਿਣਾ। ਪਰਾਲ ਸੜ ਜਾਏਗੀ ਤਾਂ ਵਧੀਆ ਇੱਕਦਮ ਕੱਦੂ ਹੋ ਜਾਏਗਾ ਪੈਲੀ 'ਚ। ਇੱਧਰ ਵਾਲੀ ਤਾਂ ਪੂਰੇ ਆਪਾਂ ਪਲਟਤੀ ਪਰਾਲੀ, ਹੁਣ ਉਹ ਥੱਲੇ ਵਾਲੀ ਰਹਿ ਗਈ ਹੈ, ਹੁਣ ਬੰਦੇ ਬੈਠੇ ਨੇ ਆਉਣਾ, ਥੋੜ੍ਹੀ ਦੇਰ ਆਰਾਮ ਕਰਕੇ ਫਿਰ ਕੰਮ ਕਰਾਂਗੇ, ਗਰਮੀ ਵੀ ਬੜੀ ਹੈ ਨਾ ਯਾਰ, ਉਹ ਵਿਚਾਰੇ ਵੀ ਕਰਨ, ਗਰਮੀ ਬਹੁਤ ਹੈ ਮਿੱਤਰੋ। ਉਹ ਬੰਦੇ ਲੱਗੇ ਨੇ, ਆਹ ਹੋਈ ਚੱਲੀ ਬਸ, ਅਤੇ ਉਹ ਇੱਕ ਲੈਣ ਹੀ ਰਹਿ ਗਈ ਸੀ, ਅਤੇ ਹੁਣ ਇਹ ਤੋਂ ਪਤਾ ਕਰਨੇ ਆ, ਫਿਰ ਇਹਨੂੰ ਸਾੜ ਦਾਂਗੇ ਇਕੱਠੇ ਨੂੰ। ਲਓ ਵੀ ਮਿੱਤਰੋ, ਦੂਜੇ ਖੱਤੇ 'ਚ ਆ ਗਏ ਹੁਣ, ਹੁਣ ਇਹਦੀ ਪਲਟਦੇ ਹਾਂ ਆਪਾਂ ਪਰਾਲੀ, ਇਹ 'ਚ ਵੀ ਉਵੇਂ ਹੀ ਹਾਲ ਹੈ ਵੇਖੋ, ਪਾਣੀ ਖਲੋਤਾ ਪਿਆ ਸਾਰੀ ਪੈਲੀ 'ਚ,
बाबे ने कमाल करती है इसकी, जट बेचारा की करे आई काम रह जाते ने बस। उन्होंने मैं गया हाँ बंदे वास्ते कोल्ड ड्रिंक लैन, कोल्ड ड्रिंक लै के दोबारा फिर जाने आप प्लाट से, गर्मी बड़ी है कोल्ड ड्रिंक पिया लें। लो भी मित्रों कोल्ड ड्रिंक पी लो, पहुंच गए कोल्ड ड्रिंक लिया गया आप पैली च। तपन भैया कोल्ड ड्रिंक उसे भी बुला लो, पकड़ो ये तो अभी बिल्कुल ही हरा पड़ा है, कटवाना तो पड़ेगा ही तब भी, बारिश का कोई पता नहीं है। गर्मी इतनी बढ़ रही है कि कोल्ड ड्रिंक लाते लाते गर्म हो गया। सही बात है, बिल्कुल ठंडी निकाल के लाया था वहां से, आवली क्यारी सोग गई ही थोड़ी, ते इधर से आप चालू करती पराल नू अग लानी, वधिया लगदी पी अग। वैसे हुण उधर वो बंदे नू टायर लैण भेजे, उधर टायर पए ने, फिर टायरां नू अग ला के फिर सब पासे घुमा दांगे। टायर लैके अग लाने हुण पराल नू, बड़ी ध्यान नाल लानी पैंदी है, माड़ी जी इहदी रबड़ जी पिघल के पैर ते पै गई ना उत्थे ही काम खराब हो जाणा। जिन्नी सड़ गई सड़ गई, फिर बाद चो साड़ दांगे। उधर अपने बंदे साड़न ने पराल, स्कूटी च तेल भी मुक्कण वाला ही, मैं सोचा तेल भी पवाना, फिर मैं भी उत्थे खाली खलोता हाँ तेल पवा के फिर दोबारा पैली ते जांदे आ। आवली क्यारी दी पराल सड़ गई, आप चले घर हम, फिर थोड़ी देर नू आवेंगे फिर उधर वाली सड़ देंगे। पापा चलने ने शहर, बुआ बंद कर दें गड्डी कढ दें, फिर आप उत्ते चलते हैं पैर पूर धो के। इधर लगे हैं दो बंदे, मैं सफाई भी करा ली है गार्डन की, इधर घा ना बड़ा हो गया ही ज़्यादा, तो घा सारा पटवाता हूँ आपे नवा घा उग जाएगा, कटिंग भी कराती है पेड़ा पूड़ा की बस। चलो हम चलते हैं पैर पूर धो के आप अंदर,